رہے دے کتا تیرے موٹے نال سوتا ہے میں کیا پتا تو سمے جاؤ سمے میں الماما نال یہ تے نہ کر جو ہن میں کو تو کتے نال یو کرے میں تیرا سائیں ہاں بھائی میں دا سائیں ہے جیرا سوم تے اٹھی ونجے تے کوئی نہ کرنی بھاوے کتا سمے بھاوے بندا تے چپ رہنے تے بندے نہیں سوم جے لے نے امودھا تھی سمجھے جرے ویلے میں سمسا تو دیکھ سے منہ تھا بس انہیں کو سدو ہوں سی دعوت دے سو استاد عبدالعزیز سے کمبر حسین کو اچھا استاد استاد جی سونے سونے بولے دل خوش تھے بہت کھلوائے سی ایک موضوع ہے میں قربانی لا بکرا سی آؤ اسیں مسلمان ہیں میرے کو پتا ہے تو گھر پالی بیٹھی میرے کو ہوں والے پتا لگ گیا میں کہ ایڈیسی میرے کو خدا واسطے جرا گھر پالی بیٹھے نا ایڈیسی میرے کو خدا واسطے جرا گھر پہ پالی بیٹھا ہوں تو آگئی موت تو مار گئے کال تک منڈی تو گھر نہ آیا تے اللہ تعالیٰ اے جا رنگ لائے موندی مہندی خود لائی ودا بکرا اے موے رنگ میرا ہے پورا ہے رنگ میرا پورا ہے دیکھو نصیب دی گل سہی پلا میں کہیں گھر ہاں جوان کہیں گھر آیا کسنا میں ہی دیکھا اے میرے نصیب ہوں اللہ واسطے تیری توجہ کرو میں بد ادب ہاں تیری میری مار بھی ملی میں اوپن کہنے توجہ کرمائے خدا آواز مقدر دیگال چمیا جمیا پہاڑے دے کولوے زبا مایان کی دے نصیب ملے او چھوڑائی میں دا قدمت آلے جہرائیں دے اندر بڑے نیکو پتہ ہے وہ دیڑا حاجرہ میں دے اندر بڑے دے رہا جناب اس بندے نے میں کو بولے گھن گئی دے رولیاں جنگلے میں پہاڑے میں چوتھا دیڑے میں دے گھر آئی میں کو مول گھن گئی ایک جانیا ٹوڑی باقی رہ گئے ون میتھی کھیلنا اچھا بھائی لاما اوجے تے زبان اے ماں پورا پورا بول کو گالی نہ بول کو بتا ابو تے ودھے نا پیا ہن میں زور لاما تو جا جا چوکھا ود سی جو لو جتنی ود سی اتنی تو کھا دے مسلمان بندان تے کرے تھا ترائے حصے خبر کر دے رہے آلے کیوں؟ آلی کو تو گال نا اچھا مو تو کنے گا اچھا ایک تے میں دیکھنا میں کو میں دلا لوں جا سیرے میں کو پوا بغیر میں دی دے میں چٹے ہتھیں بڑا تیرے دار دے کٹھا پیا ہوا لوگ نہ کہتے ہیں ایڈا بے بد نصیب آجی کو ہتھے دے میں دھیمی نہ لگ سکی ہے میں دل آئی ہے کل گھوں گھرو گھن نہ تیری گچی گھتن تھا تک گھا نہ کھاونا نہ تیرے منہ تے لگ دے آئے گھوں گھرو گھن ہے سہین میں کہ تیرا دے تیرا گھوں گھرو دیکھا جی ساز بچ سن پچھے میں جو تیرے اس دیپا گھتے ساز سونے پورے کرے دے پن مار کا ہے یہ سمجھ میں جیرا پچھو ساز بجین دا پہ تیرے تے چھوڑا پھریں دے انہیں کو پتہ ہے ہائے ہائے میرے کو پتہ ہے میں کہ پچھو ساز بجین دے پن پچھو اچھا ہاں سہیں تو ساں پچھو کو تو سائیں دے نا سہیں اچھا آر دے سہیں اے ہے ایک تے کو پتہ ہے کہ میں اگرے زمانے دا بکرا بولے دا بھی ہاں بولے دا تے ہیں میرے جلے سی باتی ماں میرے گوچ اترا ہی تے کرا ہے ایک دیوائے فقیر ہیں کو یا قریبی رشتہ دار ہیں کو تریڈا تو آپ کھائیں اور تری ہدایت ہی آئے جے او اتری جائیں تا تیرے پیچھو اللہ واسطے دے چھوڑا تا میں کو ہٹ کے نہ ہاں سکھ مار جا جیرا نو خدا واسطے دے بہے تے ہوں اتری جے کو بھی خدا واسطے دے دے بلا میرا کوئی انکار ہے بہت تیڑا انکار کائیں نہیں تے تیڑا ہاں یا بوچا مائن سے کھاتا ہاں کھانا بوچا کھڑے تھا تے کو ہاں نہ کھڑے تھا تے کو سب انکار ہے ہاں سکھ مار جا بلا کیا خیال ہے اے یک کے دے یکہ میں کو دے دے یکہ میں کو دے دے جکہ تک اڑے دینا تو بچ گئے
ਟਕਣਾ ਕਰ ਬੋਲ ਸੁਣੀ ਬੋਲ ਸੁਣ ਮੈਂ ਕਹੀ ਦੇ ਘਰ ਵਿੱਚ ਚੜ੍ਹਣਾ ਇਹਦੇ ਬਾਗੇ ਦੇ ਘਰ ਵਿੱਚ ਚੜ੍ਹਣਾ ਜੱਕਾ ਡੇਰੇ ਜਾਂ ਤੂੰ ਖਾ ਭਾਈ ਗਾਲ ਹੀ ਮੈਂ ਮੇਰੇ ਨਾਲ ਦਰਸ ਯਾਰ ਜੇ ਜਤੀਮ ਖੜਨ ਪਹਿਲੇ ਤਾਂ ਉਹੇ ਚੜ੍ਹੇ ਸਨ ਇਹ ਤਾਂ ਪਿਓ ਕੋਲੋਂ ਹੀ ਸਖੀ ਜ਼ਿਆਦਾ ਥੇ ਗਏ ਤੇਰਾ ਪਿਓ ਤਾਂ ਆਪ ਹੀ ਬਣਾਉਣੇ ਦਾ ਤੂੰ ਖੁਦਾ ਵਾਸਤੇ ਮੋਲੀ ਕੋ ਬਿਆੜੇ ਭਾਈ ਉਹ ਅੱਪਾ ਮੈਂ ਉਹਦਾ ਪੋਤਰ ਮੈਂ ਤੇ ਕਹਿਣਾ ਉਹ ਤੇਰੀ ਮਾਂ ਮੁਲਮਾਨੀ ਨੂੰ ਦਿੱਤੀ ਆ ਇਸ਼ਾਰਾ ਦੇਖੋ ਇਹ ਬਕਰਮਰਾਵਾਂ ਨਾ ਥਿਕ ਅਸੀਂ ਇਹ ਸੁਣਿਆ ਬਾਕੀ ਮੇਰਾ ਸਮਾਨ ਕਿਹੜੇ ਕਰੇ ਸੀ ਜੰਗਾਂ ਦਾ ਚੂੜਾ ਚਾਹੀਦਾ ਨਾ ਬਾਕੀ ਗਾਲ ਕਸਾਈ ਚਾਹਦਾ ਉਹ ਜੋ ਕਰੋ ਮਾਰਕਾ ਕਿਹੜਾ ਬਦ ਨਸੀਬ ਮੇਰਾ ਗੋਦਾ ਕਦੇ ਚੂੜੀ ਨੇ ਗਾਲ ਨਾ ਡਿਠਾ ਅੱਜ ਚਿੱਟੇ ਦੀ ਦਾ ਚੂੜੇ ਨੇ ਕਰੇ ਜੰਗਾ ਚਾਹ ਗਿਆ ਬੁਆ ਵਸਕੀ ਦਾ ਪੁੱਤਰ ਅੱਜ ਭਾਈ ਅੱਜ ਗੋਸ਼ ਦੀ ਥੋਲ ਕਾਏ ਨਹੀਂ ਤੂੰ ਨਾ ਨਾ ਕਰ ਕੋਈ ਪਿਆ ਚਾਵੇ ਤੋ ਕਰੀ ਆਏ ਹੱਥਾਂ ਕੋਈ ਪਿਆ ਚਾਵੇ ਤੈ ਨਾ ਹਨ ਗਾ ਹਕੂਮਤ ਦਾ ਐਲਾਨ ਹੈ ਗੰਦ ਖਰਾਬ ਨਾ ਹੋਵੇ ਅੱਲਾ ਸਾਫ ਹੋਵੇ ਇਹ ਤੇਰੇ ਘਰ ਦੇ ਸਾਹਮਣੇ ਜੋ ਗੰਦ ਪਏ ਇਹ ਕਿੱਡੇ ਕਰੇ ਸੀ ਜੇ ਜਾ ਜਾ ਤੈਂ ਗੰਦ ਖਾਉਣੇ ਤੇ ਕਹਿਣੀ ਨਾ ਨਾ ਰੇ ਗਾਲ ਗੰਦ ਸਾਫ ਕਰ ਗਾਲ ਸੁਣ ਤੇਰੇ ਹਿੱਸੇ ਕਰ ਗਿੰਨਾ ਮਲਾ ਤੇ ਦੇ ਆਂਦਰਾਂ ਕਾਟ ਕੇ ਬਾਹਰ ਹੋ ਗਏ ਨਾ ਨਾ ਅੱਜ ਮੈਂ ਕੋਲੋਂ ਹਾਰ ਕੋਈ ਰਜਾ ਪਾਏ ਸਬਰ ਕਰ ਕੋਲ ਸੁਣ ਅੱਜ ਤੇਰੇ ਕੋਲ ਆਪਣੇ ਆਦਰਾ ਕਾਣਾ ਗਿਣਸਨ ਉਸ ਦਿਨ ਗੋਚ ਢੇਰ ਹੈ ਮਿਹਰਬਾਨੀ ਕਰ ਇੱਕ ਆਦਰਾ ਜਾਂ ਕੁੱਤੀ ਦੇ ਗੁੱਸਾ ਤੇ ਜਾਂ ਚੂੜੇ ਕੁੜੇ ਮੈਂ ਕੋਈ ਗੈਰਤ ਗਵਾਰਾ ਨਹੀਂ ਦੇਂਦੀ ਤੇਜਾ ਆਦਰਾ ਆਪਣੇ ਤੇ ਕੰਮੇ ਲਾਵਾਂ ਕੁੱਤੇ ਖੜੇ ਖਾਵਣ ਮਦਦ ਤੋਂ ਕਿੱਡੇ ਵੈਸੇ ਮੈਂ ਤਾਂ ਕਰੀ ਤੇ ਆਦਰਾ ਆਪਣੇ ਕੰਮੇ ਲੱਗਦੇ ਨਹੀਂ ਆਪਣੇ ਕੰਮ ਲਾ ਹੈ ਨਹੀਂ ਆਦਰਾ ਜਿੰਨੀ ਵੀ ਝੂੜੇ ਗੁਣੇ ਨਹੀਂ ਨਦੀਰਾ ਹੋ ਬਸੇ ਨੂੰ ਛੱਤ ਉਹ ਕਿਤੇ ਨਾ ਕੋਈ ਸਾਨ ਕਿਤੇ ਜੇ ਆਪਣੇ ਗੁਣ ਗਿਣੇ ਨਾ ਹੋਇਆ ਗੁੜੇ ਵੈਸੇ ਆਪਣੇ ਨਹੀਂ ਗਿਣਦਾ ਸਾ ਗੁੜੇ ਗੇ ਕੋਈ ਸਾਨੇ ਹੀ ਦਾ ਆਏ ਬੱਕਰਾ ਇਹ ਆਦਰਾਂ ਤਾਂ ਠੀਕ ਆ ਮੈਂ ਜਾਂ ਤੇਰੇ ਡੇ ਜਦ ਬਰੂਦ ਭਰਿਆ ਵਦਾ ਤੋੜਦਾ ਰਹਾ ਜਾਂ ਮੈਂ ਦੀ ਬਾਤੇ ਆ ਬੰਦ ਕਰੋ ਨਾ ਬੋਲ ਕੋ ਗਾਲ ਹੋਣਾ ਆ ਮੈਂ ਨਾ ਕਰੋ ਨਾ ਗਾਲ ਬੱਕਰਾ ਵਦਾ ਆ ਵੀ ਹੁਣ ਕੀ ਅਸ ਕੀ ਕਰਨੀ ਮੇਰਾ ਚਮੜਾ ਤੋ ਜੋ ਸਹੀ ਮੇਰਾ ਚਮੜਾ ਪਤਾ ਕੀ ਕਰੇ ਸਹੀ ਜੇ ਨਿਆਣੇ ਕੋ ਦੇ ਜਾ ਕੇ ਕੋ ਮੌਲਵੀ ਕੋ ਦੱਸ ਤਰੀਕਾ ਬਈ ਹੋ ਮੈਂ ਕੱਲ ਤੇਰਾ ਚਮੜਾ ਚੈੱਕ ਕੀਤੇ ਪਿੱਛੋਂ ਟੁੱਕਾ ਆ ਗਏ ਮੁੱਲਾ ਇਤਰਾ ਆ ਗਈ ਤੀ ਬੇਟੇ ਹੋਵਾਂ ਕਿ ਖੱਪਾ ਨਹੀਂ ਮਿਲੇਗਾ ਤਵਜੋ ਭਾਈ ਤਵਜੋ ਅੱਜ ਮੇਰੇ ਕੋ ਪਤਾ ਲੱਗੇ ਇਹ ਲੋਕ ਦੇਖਣ ਕੋਲ ਪਹਿਲੇ ਖੱਪਾ ਦੇਖਦੇ ਨੇ ਜੇ ਤੱਕ ਖੱਪਾ ਨਾ ਦੇਖਣ ਕਹੀਂ ਕੋ ਨਹੀਂ ਦੇਣ ਐ ਮਰੇ ਤੂੰ ਇਹ ਜਿਹੜਾ ਥੇਮਿਆ ਜੇ ਗਲੂਖਾ ਨਾ ਦਾ ਥੇਮਿਆ ਮੂੰਹ ਦੀ ਪਾਸੋਂ ਕੱਢਿਆ ਆ ਭਾਈ ਹੁਣ ਆ ਵੀ ਬੇਅਦਬੀ ਤੇ ਕੋ ਬੇਅਦਬ ਬਣਿਆ ਕਕੜਾ ਦੇ ਪਾ ਆ ਤੇ ਖੱਪਾ ਡਾਲਾ ਪੁਛਾਇਆ ਛੋੜ ਕੇ ਘੂ ਕੁ ਸ਼ੁਰੂ ਥੀ ਤਵੱਜੋ ਕਰੀ ਭਾਈ ਅਜੇ ਘੂ ਕੁ ਬਸ ਮੈਂ ਜਿਤਨੀ ਡੇੜੇ ਤੇਰੇ ਘਰ ਆ ਗਿਆ ਅੱਖਾਂ ਦਾ ਘੂ ਰਹੀ ਹਾਂ ਮੈਂ ਰਾਤ ਦੇ ਘਰ ਚੜ੍ਹਦਾ ਪਿਆ ਖਾਦਾ ਗੋਸ ਹੀ ਸਹਿਕਾ ਉਹ ਤੇਰੇ ਮੂੰਹ ਵਿੱਚ ਖੂਹ ਵਾਲਾ ਯਾਰ ਆਓ ਸਾਹ ਬਦਤਮੀ ਦੀ ਗੱਲ ਮੈਂ ਤੇਰੇ ਨਾਲ ਆ ਜੋ ਹਲਾਲ ਮਾਲ ਹਲਾਲ ਮਾਲ ਯਾਰ ਕਰਾਰ ਦੀ ਖਾਤਰ ਖਾਦੇ ਤੂੰ ਹਰਾਮ ਥੀ ਜਾ ਸਾਰੀ ਜ਼ਿੰਦਗੀ ਕਾਕਾ ਢਾਈ ਸਾਲ ਮੇਰੀ ਜ਼ਿੰਦਗੀ ਹੈ ਕਾਕਾ ਢਾਈ ਸਾਲ ਮੈਂ ਹਰ ਸ਼ੈ ਕਰ ਜੇ ਕਰਾਰ ਨਹੀਂ ਆਇਆ ਹੀ ਦੇ ਘਰ ਕਰ ਦੇ ਮੈਂ ਕਰਾਰ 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 ਸਹੀ ਗਾ ਕੋਈ ਕਾਕਾ ਹੁਣ ਮੇਰਾ ਚਮੜਾ ਕਿਤੇ ਕਰੇ ਨਹੀਂ
ਚਮੜਾ ਤੇਰਾ ਵਾਸਤੇ ਸੰਧਾਰੀ ਬਣਦਾ ਪਿਆ, ਜਿੱਥਾ ਪਾਣੀ ਦਿੱਤਾ ਉੱਤੇ ਚੜ ਗਿਆ। ਉਹ ਮੇਰੀ ਖੈਰ ਵੱਲ ਸਾਹਿਬਾ ਇੱਕ ਥੋੜ੍ਹਾ ਜਿਹਾ ਬੋਲ ਤੇ ਮਜ਼ਮੂਨ ਤੇ ਬਲ ਮੈਂ ਬਿਰਾਂ ਨੇ ਪਕੜਨਾ। ਆਓ ਸਾ ਜੀ ਰੱਖੇ ਦੋ ਰੱਖਿਆ ਹੋ ਤੁਸੀਂ। ਹਾਂ ਮੈਂ ਸਾਗ ਲੱਕੁਨਾ ਕਹੀ ਸਾਗ ਲੱਕੁਨਾ ਸੀ ਮਾਸ਼ਾ ਅੱਲਾਹ ਜੱਟ ਹੈ ਅੱਗੇ ਕਹੀ ਖਵਾਈ ਰੱਖੇ ਮੂੰਹ ਸਾਰਾ ਰੱਤਾ ਥਿਆ ਕਰੇ ਜੀ ਆ ਸਹੀ। ਇਹ ਤਾਂ ਉਹਨੇ ਬੇਵਕੂਫੀ ਕੀਤੀ ਹੈ। ਇਹ ਰਾਤ ਦਾ ਮਰਦ ਮਾਨੇ ਦੇ ਘਰੇ ਚੱਲਿਆ। ਇਹ ਜਿੱਟੇ ਕੰਮੀ ਹੈ ਜਿਹੜਾ ਮਾਠਣਾ ਥੋਤਨ ਆਏ ਦੇ ਗਾਲ ਤੇ ਚਾ ਮਾਰਿਆ। ਸੁਣਾਓ ਸੁਣਾਓ ਸਹੀ ਭਾਈ ਵੇਲਾ ਮੈਂ ਕੁੰਨਾ ਹੈ ਤੂੰ ਹੁਣ ਤੇ ਅਦਾ ਮੈਂ ਆ ਕੁੰਨਾ ਤੂੰ ਮੇ ਕੋ ਕਹਿਣ ਜੋਲ ਜਨਾ ਤੋਂ ਕੁਛ ਹੋ ਕੀ ਗਏ ਸਾ ਖਾਵਾਂ ਦਾ ਪਿੱਛੇ ਮੈਂ ਘਾਟੋ ਦੇ ਚੜਸਾਂ ਸਕੂਲ ਦੇ ਗਾ। ਕੱਲ ਮੈਂ ਗਿਆ ਦੁਕਾਨ ਤੇ ਤੂੰ ਤੱਲੋ ਲਾ ਥਾ ਮੈਂ ਉੱਤੋਂ ਤੇਰੇ ਕੁੰਨੀ ਲਾ ਤੀ ਆਈ ਉਹ ਕੋ ਖੜਕਾਏ ਨੇ ਬੋਲਾ ਖੜਕਾਉਣਾ ਜਦੋਂ ਤੂੰ ਹਾਂ ਮੈਂ ਤੱਲੋ ਮੈਂ ਤੱਲੋ ਮੈਂ ਤੱਲੋ ਮੈਂ ਤੂੰ ਹੈ ਕਾਕਾ ਤੂੰ ਨਾ ਤਾਂ ਮੈਂ ਥੱਡੀ ਆ ਮੈਂ ਸੜੀ ਦਾ ਪਿਆ ਹੁਣ ਸੀ ਅੱਛਾ ਖੈਰ ਤੱਲੇ ਉੱਤੇ ਤੂੰ ਦੇ ਸੜਦਾ ਕਿੱਥਾ ਪਿਆ ਉੱਥੇ ਤਾਂ ਦੁਕਾਨ ਤੇ ਲਾ ਥਾ ਮੈਂ ਖੇਂਜੋਲ ਬਾਬਾ ਖੇਂਜੋਲ ਖੇਲਣਾ ਆ ਜੀ ਮੈਂ ਘੁਮਾ ਅੱਜ ਸਾਗ ਪਾਟਾ ਆ ਤੇ ਤੱਤਾ ਪਾਣੀ ਤੇ ਦੇ ਕੱਢੇ ਨੇ ਉਹ ਮੇ ਕੋ ਪੱਤਾ ਹੈ ਮੈਂ ਕਿ ਹੁਮਾ ਖੇਣਾ ਬੋਲ ਸੁਣੀ ਉਹ ਮੇ ਕੋ ਪੱਤਾ ਸੀ ਕਾਕਾ ਜੇ ਹੁਮਾ ਹੀ ਠੀਕ ਕੀਤੀ ਨਾ ਹੂੰ ਮਾਨਿਆ ਮੈਂ ਇਵੇਂ ਚੜਾ ਤੁਹਾਡੇ ਡੰਦੇ ਕਰੀ ਰਾਵੇ ਜਿਹੜਾ ਪਾਣੀ ਕੱਢੀ ਖੜਾ ਹੋਵੇ ਵੱਲ ਕੀ ਕਰੀ ਰਾਂਦੀ ਠੀਕ ਕੀਤੀ ਹਾਂ ਕਾਕਾ ਮੇਰੇ ਕੋ ਚੜਾਓ ਹੁਣ ਸਾਗ ਤੱਕ ਸਾਗ ਤੱਕ ਕੱਪਣੇ ਮੈਂ ਜੀਂਦਾ ਵਿੱਚ ਵੰਜਾਂ ਦੇ ਮਾਂ ਹਾਂ ਜੀਂਦਾ ਜੀਂਦੇ ਵੰਜਾਂ ਦੇ ਹਾਂ ਸਹੀ ਇਹ ਕੀ ਚੱਕਰ ਚੜਾਓ ਮੈਂ ਕੋ ਚੇਲੇ ਤੱਲੋ ਭਾ ਲੱਗੀ ਉਦੋਂ ਬਸ ਬਸ ਲਾਈ ਖੜਾ ਮੈਂ ਹੋ ਜੋ ਬਜਾ ਇਹ ਤਾਂ ਕੋ ਤਰੀਕਾ ਮੈਂ ਦੱਸੇ ਮੈਂ ਕਿ ਭਾ ਹੋਈ ਜ਼ਿਆਦੀ ਤਾਂ ਮੈਂ ਜਲਦੀ ਲਾਸਾ ਜੇ ਬਾਤ ਭਾ ਹੋਈ ਥੋੜ੍ਹੀ ਤਾਂ ਮੈਂ ਹੌਲੇ ਹੌਲੇ ਲਾਸਾ ਪਰ ਮੈਂ ਜਿਹੜੇ ਮਾਠਣਾ ਮਾਰੇ ਭਾ ਦੀ ਆਦੀ ਆਈ ਮੈਂ ਘੱਟ ਗਈ ਇਹ ਜ਼ੁਲਮ ਕੀਤੀ ਮੈਂ ਨਜ਼ੀਰਾ ਇਹ ਕੋ ਜ਼ੁਲਮ ਕੀਤੀ ਵਰਤ ਕੇ ਮਾਲੂਮ ਥੀਂਦੇ ਕਿ ਤੋ ਗੁਸਾ ਖਾਵਾਂ ਦਾ ਜਾਣੀਆਂ ਦਾ ਕਾਕਾ ਮਤਲਬ ਮੰਧਾਣਾ ਹੁੰਦੇ ਮੰਧਣਾ ਹੁੰਦੇ ਅਤੇ ਤੇ ਪਕੜਾਣੇ ਜਿਹੜੀ ਜਨਰਲ ਹੀ ਨਹੀਂ ਚੱਲ ਸਕਦੀ ਉੱਤੇ ਜਲੀ ਨੇ ਕਿਹੜੀ ਤੋੜ ਤੱਕ ਨੀਤੀ ਵੰਡਾਣੀ ਦਾ ਕਿਆ ਕਿਆ ਦਾ ਬੜਾ ਸਾਹਿਬ ਇਹ ਚੱਸ ਰਾਜ਼ੀ ਆਓ ਸਾ ਜੀ ਮਰੀ ਠੀਕ ਹੈ ਸਿਮਿਆਰ ਬਣੀ ਸੀ ਮਰੀ